ऊपर बैठी हुई है ना अंडे दे। मैं इतने ज्यादा तोते और पैरट लेकर आऊँ, आपको बताता हूँ। ये देखे दोस्तों, माशाल्लाह कितने ज्यादा हैं, खूबसूरत। हाँ जी दोस्तों, भाई असी बच्चा कालें दा साडे ना सौदा नहीं होया सी बाई दा, आज साडा सौदा गेंद ना हो। हाँ जी दोस्तों, असी लै के बच्चे नू खाते विच आ गए हैं। अस्सलाम वालेकुम दोस्तों, कैसे हैं आप सब? उम्मीद करते मैं तुसी सारे ठीक ठाक होणे ने। ते आज दी वीडियो बड़ी मज़ेदार होने वाली है, ते वीडियो एंड तक जरूर देखा जे। अगर तुसी मेरे चैनल ते नवे जे ते मेरे चैनल नू सबसक्राइब कर दो, वीडियो लाइक कर दो। दोस्तों तुहाडे वास्ते एक बहुत ही वड्डी खुशखबरी है कि मैं कुछ जिहड़े परिंदे ना होर लै के आया वा, तो तुहानू दोस्तों नू विखाउणा वा। सब तो पहले मैं कहा चलो यार इहनां वास्ते ना कोई खाणा पाणी दा इंतजाम करिए, तो मैं लै के आया सी रोटियां। पहले सब तो पहले दोस्तों इन्हों पाने अपने चूजा, तो जो तोते है जो उपर बैठे ने, तो इन्हों पाने ताकि जो खा लो रज पे कुकड़िया ना। हाँ जी दोस्तों, वह पर तूतर उठ जाए खोजा। हाँ जी दोस्तों, इन्होंने मैं राग पाती रोटियां सीधिया, उन्होंने जरा ना पानी च प्यो के ना वो इन्हें गए पाइया, तो ये बड़े खुश खुश हो के खादिया है। तो दोस्तों ताला इन्होंने मारता है। हाँ जी दोस्तों, अपने जो कॉकटेल पीते ना जी, तो दोस्तों यार ये अंडे होंगे नहीं ला अंडे, पता नहीं की मसला है गा इन्हों अंडे नहीं ला अंडे है, बुला तेरा अंडे है ना, वो ऊपर बैठी हुई है ना अंडे दे। दोस्तों वो देखे, वो अपने अंडों के ऊपर बैठी हुई है रिलैक्स होके। तो ये माशाल्लाह इन्होंने पहले भी दोस्तों दो अंडे उतारे हैं, ये दोनों टूट गए थे, तो अब दोस्तों दोनों ने फिर दोबारा अंडे उतारे हैं। अब वो उसके ऊपर बैठी हुई है, इंशाल्लाह बच्चे लाजमी निकलेंगे। तो दोस्तों मैंने आपको दिखाने की जो चीज़ है कि मैं इतने ज़्यादा तोते और पैरट लेकर आऊँ, आपको बताता हूँ। ये देखे दोस्तों, माशाल्लाह कितने ज़्यादा हैं, खूबसूरत। ये देखे दोस्तों कितने प्यारे लग रहे हैं, और इनकी आवाज़ें चेक करें दोस्तों, ये वाइट कलर के सफ़ेद कलर के तीन लेकर आए थे मैं, और कुछ जो ऑरेंज हैं, येलो हैं और ग्रीन हैं। ये देखे दोस्तों, तकरीबन मेरे ख्याल में दो, ये 20-25 मैं लेकर आया हूँ, कितने खूबसूरत हैं। तो मैंने कहा चलो दोस्तों को वीडियो ना शेयर करते हैं, और नाले इनको थोड़ा सा दाना पानी डालते हैं। बाजरा नीचे पड़ा है, इनको नीचे ले जाते हैं, क्योंकि दोस्तों इनको गर्मी बहुत लगती है। ये छोटे पिंजरे में है, लेकिन हम उससे ना बड़े उस बड़े केजेस में से शिफ्ट जब करेंगे ना, तो फिर ये ठीक रहेंगे। तो कुछ दोस्तों ऊपर ना उसकी छत नहीं है मेरे पास, यानी कि ना उसके ऊपर ना कुछ चीज़ को हरी वगैरह चादर यानी कि डालने वाली रहती है, तो जैसे हम लोग दोस्तों को चादर ले आएंगे फिर इनको उधर शिफ्ट कर देंगे। हाँ जी दोस्तों, भाई असी बच्चा कालें दा साढ़े ना सौदा नहीं होया सी बाई दा, आज साढ़ा सौदा गेंद ना हो, क्यों गुलाम सैन हो गया ना। दोस्तों बच्चा खोल कर चलने अपने हाथे नू, ते इन चल के बन्निए बन्निए चल के, बिस्मिल्लाह रहमान रहीम, फट भी टुरिया चल गया। चल लै भी दोस्तों बच्चा लै लै लै, चलिए हुण उधर हाथे नू लै के ए बाई ना, कल साढ़े ना रेट नहीं बाई का बनया सी, अज साड़ा रेट गया बन, तो ये लै लिया हूँ, इनू लैके चलीए दोस्तों हाथे नू, उत्थें दी कोई सेवा सुवा करिए। हाँ जी दोस्तों, असी लै के बच्चे नू हाथे विच आ गए हैं, तो यह वेखो दोस्तों बच्चे नू इत्थे दित्ता बन, तो इनू हुण दोस्तों पाउने आ थोड़े जे पट्ठे ताके जिहड़ा ना हाँ दोस्तों ए मेरा यार है ये फड़ते लिया उधरों तो टोरते लिया है, तो मेरे को दोस्तों कदम मैं तो फड़िया नहीं सी, पर अज ना फड़ के लैके ये आया वा, तो ए जरा ए मेरा यार
ਤੇ ਮੈਂ ਪਿੱਛੇ ਪਿੱਛੇ ਟੁਰਿਆ ਤਾਂ ਅਸੀਂ ਧੱਕਾ ਲਾ ਕੇ ਇਹਨੂੰ ਲੈ ਆਉਂਦਾ ਮੱਛਰ ਬਸ ਠੀਕ ਹੋ ਗਿਆ ਦੋਸਤੋ ਇਹਨੂੰ ਹੁਣ ਪਾਉਂਦੇ ਪਹਿਲੇ ਪੱਠੇ ਤਾਂ ਕਿ ਇਹਦਾ ਦਿਲ ਦੂਲ ਇੱਥੇ ਲੱਗ ਜਾਵੇ ਮਾਸ਼ਾਅੱਲਾ ਵੇਖੋ ਦੋਸਤੋ ਕਿਹਸਾ ਹੈ ਹੈਂ ਇਹ ਦੋਸਤੋ ਕੱਲ੍ਹ ਸਾਡਾ ਸੌਦਾ ਨਹੀਂ ਇਹਦੇ ਨਾਲ ਹੋਇਆ ਸੀ ਬਿਲਕੁਲ ਅਤੇ ਕੱਲ੍ਹ ਮੇਰਾ ਇਹਦੇ ਨਾਲ ਸੌਦਾ ਬਣ ਜਾਣਾ ਸੀ ਪਰ ਸੌਦਾ ਨਹੀਂ ਹੋਇਆ ਤੁਸੀਂ ਵੀਡੀਓ ਵੀ ਵੇਖੀ ਹੋਣੀ ਅਤੇ ਪਰ ਅੱਜ ਇਹਦੇ ਨਾਲ ਮੇਰਾ ਸੌਦਾ ਫਾਈਨਲ ਹੋ ਗਿਆ ਅਤੇ ਮੈਂ ਪੈਸੇ ਦੋਸਤੋ ਦੇ ਕੇ ਅਤੇ ਵੱਛਾ ਲਿਆਂਦਾ ਛੱਡ ਅਤੇ ਇਹਨੂੰ ਹੁਣ ਥੋੜ੍ਹੇ ਦੋਸਤੋ ਪੱਠੇ ਪੁੱਠੇ ਪਾਉਂਦੇ ਆ ਮੱਝ ਮਾਸ਼ਾਅੱਲਾ ਜੀ ਖੜੀ ਗਈ ਬਿਲਕੁਲ ਵੇਖੋ ਅਤੇ ਹੁਣ ਚੱਲ ਕੇ ਨਾ ਬੱਕਰੀਆਂ ਨੂੰ ਦੋਸਤੋ ਅੰਦਰ ਬੰਨਿਆ ਹੋਇਆ ਤਾਂ ਕਿ ਜਿਹੜਾ ਨਾ ਜੀ ਇੱਕ ਤਾਂ ਗਰਮੀ ਬੜੀ ਸੀ ਅੱਜ ਅਤੇ ਦੂਸਰੀ ਗੱਲ ਫਿਰ ਇਹ ਹੈਗੀ ਨਾ ਜੀ ਉੱਤੋਂ ਮੌਸਮ ਖਰਾਬ ਹੈਗਾ ਉੱਤੋਂ ਜ਼ਾਲਾ ਬਾਰੀ ਗੜੇ ਗੁੜੇ ਪੈਂਦੇ ਹੈਗੇ ਨੇ ਅਤੇ ਉਹਦੀ ਵਜ੍ਹਾ ਨਾਲ ਫਿਰ ਨਾ ਜੀ ਬੱਕਰੀਆਂ ਨੂੰ ਅੰਦਰ ਬੰਨਿਆ ਇਹ ਵੇਖੋ ਅਤੇ ਪੱਠੇ ਪੁੱਠੇ ਖਾ ਕੇ ਰੱਜ ਰੁੱਜ ਬੈਠੀਆਂ ਨੇ ਹੁਣ ਅਤੇ ਮੱਝ ਜਿਹੜੀ ਬੱਕਰਾ ਉਹਦੇ ਬੱਚੇ ਨੇ ਨਾ ਜੀ ਉਹ ਦੁੱਧ ਬੁੱਧ ਪੀ ਰਹੇ ਨੇ ਅਤੇ ਬੈਂ ਬੈਂ ਕਰਨ ਡੀਆਂ ਅਤੇ ਮੱਝ ਮਾਸ਼ਾਅੱਲਾ ਰੱਜੀ ਖੜੀ ਪੱਠੇ ਪਾ ਦਿੱਤੇ ਸੀ ਇਹਨੂੰ ਇਹ ਵੀ ਰੱਜੀ ਖੜੀ ਅਤੇ ਹੁਣ ਦੋਸਤੋ ਵੱਛੇ ਨੂੰ ਪਾਈਏ ਅਤੇ ਤਾਂ ਕਿ ਜਿਹੜਾ ਨਾ ਜੀ ਉਹਦਾ ਦਿਲ ਇੱਥੇ ਲੱਗ ਜਾਵੇ ਹੋਵੇ ਨਾ ਪਰੇਸ਼ਾਨ ਜਿਹਾ ਹੋਇਆ ਖੜਾ ਵੀ ਉਹਦਾ ਪਤਾ ਨਹੀਂ ਮੈਨੂੰ ਕਿੱਥੋਂ ਛੱਡ ਕੇ ਕਿੱਥੇ ਤੁਸੀਂ ਬੰਨ ਦਿੱਤਾ ਅਤੇ ਹੁਣ ਮੈਂ ਕਿਹਾ ਚਲੋ ਉਹਨੂੰ ਵੱਛੇ ਨੂੰ ਪੱਠੇ ਪਾ ਲਈਏ ਅਤੇ ਇਹ ਦੋਸਤੋ ਮੈਂ ਹੁਣ ਇਹਨੂੰ ਪੱਠੇ ਪਾਉਣਾ ਪਾ ਕੇ ਅਤੇ ਫਿਰ ਤੁਹਾਨੂੰ ਵਿਖਾਉਣਾ ਦੋਸਤੋ ਪੱਠੇ ਮੈਂ ਲਿਆ ਕੇ ਅਤੇ ਇਹਨੂੰ ਦਿੱਤੇ ਨੇ ਪਾ ਅਤੇ ਹੁਣ ਜਿਹੜਾ ਨਾ ਜੀ ਖਾਂਦਾ ਰਹੇਗਾ ਲਾਲਚ ਲੱਗਾ ਰਿਹਾ ਸੀ ਥੋੜ੍ਹੇ ਹੋਰ ਲਾ ਦੇਵਾਂ ਚੱਲ ਵੀ ਬੇਲੀਆ ਖਾ ਬਸ ਨਾ ਛੇੜੋ ਨਾ ਛੇੜ ਬਸ ਆਪੇ ਖਾਵੇ ਤਾਂ ਛੱਡ ਦੇ ਆਪੇ ਖਾ ਲੱਸੀ ਹੁਣ ਇਹਨੂੰ ਭੁੱਖ ਤਾਂ ਨਹੀਂ ਲੱਗੀ ਪਰ ਰੱਜਿਆ ਹੋਇਆ ਨਾ ਕੀ ਖਿਆਲ ਹੈ ਅਤੇ ਚਲੀਏ ਹੁਣ ਆਪਾਂ ਹੋਰ ਕੁਛ ਧੰਦਾ ਪਾਣੀ ਕਰ ਹਾਂਜੀ ਦੋਸਤੋ ਅਸੀਂ ਹੁਣ ਚੱਲਣੇ ਵਾਪਸ ਅਤੇ ਬੱਚਾ ਲੈ ਆਉਂਦਾ ਇਨਸ਼ਾਅੱਲਾ ਮੱਝੇ ਘਰੇ ਬੰਨ ਦਿੱਤਾ ਅਤੇ ਮੱਝ ਮੈਨੂੰ ਐਂ ਐਂ ਕਰਦੀ ਖਰੇ ਮੈਨੂੰ ਬੁਲਾਉਂਦੀ ਪਈ ਹੈ ਅਤੇ ਮੈਨੂੰ ਕੋਈ ਚੋਲ ਹੈ ਅਤੇ ਹਜੇ ਚੋਂਡ ਤਾਂ ਦੇਣ ਨਹੀਂ ਆਏ ਕਿਉਂ ਨਹੀਂ ਚੋਂਡ ਦੇਣਾ ਕਿਉਂਕਿ ਮਾਸ਼ਾਅੱਲਾ ਮੱਝ ਦੋਸਤੋ ਹੈਗੀ ਹੈ ਸੂਣ ਵਾਲੀ ਜਦੋਂ ਸੂਵੇਗੀ ਤਾਂ ਫਿਰ ਅਸੀਂ ਚੋਵਾਂਗੇ ਵੀ ਤਾਂ ਤੁਹਾਡੇ ਦੋਸਤਾਂ ਨਾਲ ਵੀਡੀਓ ਸ਼ੇਅਰ ਕਰਾਂਗੇ ਅਤੇ ਮਾਸ਼ਾਅੱਲਾ ਰੱਜ ਰੁੱਜ ਅਤੇ ਨਵਾਉਣ ਉਹ ਦਿੱਤਾ ਸੀ ਸੁਬਾਹ ਹੀ ਅਤੇ ਹੁਣ ਬਿਲਕੁਲ ਨਾ ਫਰੈਸ਼ ਖੜੀ ਹੈ ਠੀਕ ਹੋ ਗਿਆ ਪੱਠੇ ਦੇ ਗਪੈਨ ਅਤੇ ਚੜੀਏ ਦੋਸਤੋ ਵਾਪਸ ਹਾਂ ਬੱਚੇ ਨੂੰ ਸੁਬਾਹ ਜੋੜਾਂ ਦੇ ਅਤੇ ਦੋਸਤੋ ਮੈਂ ਤੁਹਾਨੂੰ ਇੱਕ ਗੱਲ ਕਰਨੀ ਤਾਂ ਭੁੱਲ ਹੀ ਗਿਆ ਸੀ ਆ ਉਹ ਗੱਲ ਪਤਾ ਕੀ ਸੀ ਦੋਸਤੋ ਇਹ ਦੋਸਤੋ ਨਾ ਜੀ ਰੇੜਾ ਸੀਗਾ ਇਹਦੇ ਅੱਗੇ ਅਸੀਂ ਜੋੜਦੇ ਸੀ ਯਾਨੀ ਕਿ ਮੋਟਰਸਾਈਕਲ ਅੱਗੇ ਬੰਨ ਲੈਂਦੇ ਸੀ ਮੋਟਰਸਾਈਕਲ ਨੂੰ ਬੰਨ ਕੇ ਤਾਂ ਉਹ ਵਿਹੜਾ ਅਸੀਂ ਖਿੱਚ ਕੇ ਲੈ ਜਾਂਦੇ ਸੀ ਪੱਠੇ ਉਹਦੇ 'ਤੇ ਲਿਆਉਂਦੇ ਸੀ ਰੇੜੇ ਯਾਨੀ ਕਿ ਨਾ ਮੋਟਰਸਾਈਕਲ ਦੇ ਉੱਤੇ ਮੋਟਰਸਾਈਕਲ ਅਸੀਂ ਇਹਦੇ ਬੰਨ ਦੇਣਾ ਹੁੰਦਾ ਸੀ ਅਤੇ ਰੇੜੇ ਨਾਲ ਪੱਠੇ ਲੈ ਆਉਂਦੇ ਸਾਂ ਅਤੇ ਦੋਸਤੋ ਨਾ ਜਦੋਂ ਬਾਰਿਸ਼ ਬੁਰਸ਼ ਪੈਣ ਸਾਡਾ ਮੁਰੱਬਾ ਹੈਗਾ ਕੱਚੀ ਪੈਲੀ ਵਿੱਚ ਠੀਕ ਹੋ ਗਿਆ ਅਤੇ ਉੱਥੇ ਫਿਰ ਚਿੱਕੜ ਬੜਾ ਵੱਜ ਜਾਂਦਾ ਹੈਗਾ ਅਤੇ ਉਹਦੀ ਵਜ੍ਹਾ ਨਾਲ ਫਿਰ ਦੋਸਤੋ ਨਾ ਮੋਟਰਸਾਈਕਲ ਜ਼ੋਰ ਵੀ ਲੱਗਦਾ ਨੁਕਸਾਨ ਵੀ ਹੁੰਦਾ ਅਤੇ ਫਿਰ ਉੱਧਰ ਪੈਟਰੋਲ ਦਾ ਵੀ ਖਰਚਾ ਅਤੇ ਇਹ ਮਾਸ਼ਾਅੱਲਾ ਵੱਛਾ ਜਿਹੜਾ ਲਿਆਂਦਾ ਦੋਸਤੋ ਇਸ ਰੇੜੀ ਵਿੱਚ ਜੋੜਨ ਵਾਸਤੇ ਲਿਆਂਦਾ ਤੱਕ ਜਿਹੜਾ ਰੇੜੀ ਵਿੱਚ ਜੋੜ ਕੇ ਸਕੂਨ ਨਾਲ ਬੰਦਾ ਜਾਵੇ ਪੱਠੇ ਪੁੱਠੇ ਲਿਆਵੇ ਕੋਈ ਟੈਨਸ਼ਨ ਨਾ ਬਣੇ ਨਾ ਪੈਟਰੋਲ ਦਾ ਖਰਚਾ ਅਤੇ ਉੱਧਰੋਂ ਮਾਸ਼ਾਅੱਲਾ ਦੋਸਤੋ ਇਹਨੇ ਫਿਰ ਵਾਧਾ ਵੀ ਰਹਿਣਾ ਹੈਗਾ ਠੀਕ ਹੋ ਗਿਆ ਅਤੇ ਪਰੇਸ਼ਾਨੀ ਨਹੀਂ ਬਣਦੀ ਕਿ ਜਿੰਨੀ ਮਰਜ਼ੀ ਬਾਰਿਸ਼ ਪਈ ਹੈ ਤਾਂ ਰੇੜਾ ਮਾਸ਼ਾਅੱਲਾ ਖਿੱਚ ਕੇ ਲੈ ਆਉਂਦਾ ਕਰੇਗਾ ਅਤੇ ਇਹਦੇ ਰੇੜੇ ਦੇ ਵਿੱਚ ਜੋੜਨਾ ਅਸੀਂ ਅਤੇ ਕੁਰਬਾਨੀ ਵਾਸਤੇ ਦੋਸਤੋ ਇਨਸ਼ਾਅੱਲਾ ਅੱਲਾਹ ਦੇ ਹੁਕਮ ਦੇ ਨਾਲ ਨਾ ਬੱਕਰਾ ਅਤੇ ਜਾਂ ਫਿਰ ਕੋਈ ਕੱਟੇ ਕੁੱਟੇ ਜਾਂ ਕੋਈ ਉਹਦੇ 'ਚ ਹਿੱਸਾ ਉਸਾ ਪਾ ਲ ਬੱਕਰਾ ਅਸੀਂ ਆਪਦਾ ਲੈ ਲੈਣਾ ਅਤੇ ਅਸੀਂ ਕੋਈ ਹਿੱਸਾ ਉਸਾ ਪਾ ਲੈਣਾ ਹੈਗਾ ਠੀਕ ਹੋ ਗਿਆ ਦੋਸਤੋ ਅਤੇ ਚੱਲਣੇ ਹੁਣ ਵਾਪਸ ਘਰ ਨੂੰ ਦੋਸਤੋ ਇਹ ਜਾਨਵਰ ਜਿਹੜਾ ਲੱਗਣਾ ਹੈਗਾ ਕੁਰਬਾਨੀ 'ਤੇ ਅਤੇ ਬਾਈ ਲੈਣ ਆਏ ਖੜੇ ਸੀ ਪਤਾ ਨਹੀਂ ਚਾਚੇ ਨੇ ਹੁਣ ਕੀ ਮੰਗਿਆ ਅਤੇ ਇਹਨਾਂ ਨੇ ਕੀ ਲਾਇਆ ਚਾਚਾ ਕੀ ਰੇਟ ਮੰਗਿਆ ਹੈ ਕੋਈ ਕੋਈ ਗੱਲਬਾਤ ਨਹੀਂ ਕਿੰਨੇ ਕਹਿਣਾ ਤੂੰ ਕਿੰਨੇ ਕਹਿਣਾ ਇਹਦੇ ਬੱਚੇ ਅੱਛਾ ਤੂੰ ਲੱਗੇ ਲੁੱਗੇ ਨਹੀਂ ਪੈਸੇ ਇੱਕ ਸਿੰਘ ਟੁੱਟਿਆ ਕਿ ਮੈਨੂੰ ਲੱਗਦਾ ਅੱਛਾ ਅੱਛਾ ਚਲੋ ਕੋਈ ਨਹੀਂ ਅੱਛਾ ਤਾਂ ਫਿਰ ਹੈ ਉਹ ਫਿਰ ਅੱਟੀ ਸੱਟੀ ਲਾਉਂਦੇ ਹੋਣੇ ਨਾ ਦੋਸਤੋ ਇਹ ਬੱਚਾ ਹੈਗਾ ਕੁਰਬਾਨੀ ਤਾਂ ਲੱਗਦਾ ਹੈਗਾ ਅਤੇ ਚਾਚਾ ਕਹਿੰਦਾ ਮੈਂ ਇਹਦਾ ਮੰਗਿਆ ਜੀ 3 ਲੱਖ ਅਤੇ ਹਜੇ ਇਹਦਾ ਰੇਟ ਨਹੀਂ ਲੱਗਿਆ ਹੈਗਾ ਅਤੇ ਜਦੋਂ ਹੁਣ ਇਹਦਾ ਰੇਟ ਲੱਗੇਗਾ ਤਾਂ ਤੁਹਾਡੇ ਦੋਸਤਾਂ ਨੂੰ ਵੀਡੀਓ ਸ਼ੇਅਰ ਕਰਾਂਗੇ ਹੁਣ ਤਾਂ ਮੈਂ ਚੱਲਿਆ ਉੱਧਰ ਘਰ ਨੂੰ ਅਤੇ ਮਾਸ਼ਾਅੱਲਾ ਬੱਚਾ ਵੀ ਸੋਹਣਾ ਹੈਗਾ ਅਤੇ ਕੱਦ ਘੱਟ ਵਾਲਾ ਵੀ ਅਤੇ ਮੋਟਾ ਤਾਜ਼ਾ ਵੀ ਅਤੇ ਦੋਸਤੋ ਜਦੋਂ ਹੁਣ ਵਿਕੇਗਾ ਨਸੀਬਾਂ ਨਾਲ ਜਿਹੜੇ ਨਸੀਬਾਂ ਦੀ ਜਿਹੜੀ ਕੁਰਬਾਨੀ ਯਾਨੀ ਕਿ ਜਿਹੜੇ ਜਾਨਵਰ ਦੇ ਨਸੀਬਾਂ ਵਿੱਚ ਹੈਗਾ ਨਾ ਅੱਲਾਹ ਦੀ ਰਾਹ ਵਿੱਚ ਜਾਣਾ ਉਹਨੇ ਕੁਰਬਾਨ ਹੋਣਾ ਠੀਕ ਹੋ ਗਿਆ ਅਤੇ ਉਹਨਾਂ ਦਾ ਰੇਟ ਰੂਟ ਨਹੀਂ ਬਣਿਆ ਹੈਗਾ ਚਾਚਾ ਆਦੀ ਥਾਂ 'ਤੇ ਠੀਕ ਹੈ ਉਹਨਾਂ ਦਾ ਰੇਟ ਹੀ ਨਹੀਂ ਲਾਇਆ ਹੈਗਾ ਅਤੇ ਹੁਣ ਚਲੀਏ ਦੋਸਤੋ ਘਰ ਨੂੰ ਸ਼ਾਮ ਪਈ ਖੜੇਗੀ ਅਤੇ ਵੀਡੀਓ ਵੀ ਸਹੀ ਰਿਜ਼ਲਟ ਨਹੀਂ ਫਿਰ ਆਉਂਦਾ ਹੈਗਾ ਤਾਂ ਉਮੀਦ ਕਰਤਾ ਹੂੰ ਆਪਕੋ ਮੇਰੀ ਅੱਜ ਕੀ ਵੀਡੀਓ ਅੱਛੀ ਲੱਗੀ ਹੋਗੀ ਅਗਰ ਵੀਡੀਓ ਅੱਛੀ ਲੱਗੀ ਹੋ ਤਾਂ ਲਾਈਕ ਕਰਦੇ ਚੈਨਲ ਕੋ ਸਬਸਕ੍ਰਾਈਬ ਕਰਦੇ ਤਾਂ ਮਿਲਤੇ ਹੈ ਕਿਸੀ ਨੈਕਸਟ ਵਲੌਗ ਮੇਂ ਤਬ ਤੱਕ ਕੇ ਲੀਏ ਅੱਲਾਹ ਹਾਫਿਜ਼।